अस्सलाम वालेकुम दोस्तों, आप देख रहे हैं एतमाद टीवी और मैं आपका दोस्त मंजूर अहमद। दोस्तों की खिदमत में हाजिर होया पहले की तरह भाई मजहर अली भाई का नाम है, रहायश है इन्हों की आबादी खुंगरा, तहसील तांदलियावाला, जिला फैसलाबाद, फैसलाबाद तो तांदलियावाला, तांदलियावाला तो रहमे शाह कंजवानी रोड के उपर आता है गंडास चौक, गंडास वाले चौक तो एक कारपेट रोड आ रहा है सड़िया पुल बेदियां चौक नाल जी आबादी खुंगरा। माशाला भाई मजहर की हर हफ्ते दे दो दिन की वीडियो लगती है और हर वीडियो दे माशाला जानवर होंगे अठ तो दस, एक लगती है सोमवार के दिन की और एक जुमातुल मुबारक के दिन की। पिछली वीडियो लगी सोमवार के दिन की, उसमें जानवर जिते जिते सेल होने भाई मजहर अपने बकौल दसनगे, अल्लाह पाक उन्हें दोस्तों के नसीब करे। अज जुमातुल मुबारक का दिन है, सब तो पहले दुआ गो है अल्लाह पाक इस नेक और मुबारक दिन के सदके तमाम मुसलमानों दी दुख तकलीफा परेशानियां दूर फरमावे, खसूसन उन्हों दोस्तों वास्ते जिहड़े दोस्त अपने इस मुल्क पाकिस्तान तो किसी भी मुल्क दे विच दूसरी कंट्री दे विच अल्लाह पाक उन्हों दे रिज़्क़े हलाल च बरकत पावे, अल्लाह पाक उन्होंने हसदिया वसदिया ते खुश ते आबाद रखे। बाकी माशाल्लाह भाई मजहर दा हर हफ्ते दे विच दो दिन वीडियो दी और हर वीडियो दे विच छे तो सत्त और हर हफ्ते दे विच माशाल्लाह पंद्रह तो वीह जानवर सेल हो रहे हैं, अल्लाह पाक उन्हां दे काम कारोबार च बरकत पावे और उन्होंने दोस्तों का शुक्रिया जिहड़े दोस्त अपने सहतमार टीवी चैनल से भाई मजहर से या दीगर दोस्तों से यकीन भरोसा करके जानवर खरीदते हैं। ये तुहाडी अपना इस एक दूसरे के तावन के नाल असी कोशिश करनी है, मेहनत करनी है तुहाडे वास्ते, जिथे जिन्ना भाई दौड़ कर सकीए असी तुहाडे वास्ते जानवर लैके आने और तुसी ये करना कि अपने अपने एतमाद टीवी चैनल नूं अगे लै के जाना, दोस्तों तक पहुँचाना, शेयर करना, लाइक करना, वीडियो ने शुरू तो एंड तक वेखना। लैना देना नसीब मुकद्दर कल जानवर माशाल्लाह मज्जां भी हैं और ईद उल अज़हा वास्ते कुरबानी के बच्चे ते कट्टे जिहड़ा भी दोस्त बकरे जिहड़ा भी दोस्त जानवर चाहे जावे मिल सकता है। नंबर मेरा 0341484596, व्हाट्सएप च लोकल नंबर है। मजहर भाई अपना नंबर दस दिन, बाकी इंशाल्लाह जानवरों की डिटेल नाल नाल जी। नंबर 0344209538 व्हाट्सएप है, लोकल नंबर भाई मंजूर। ठीक है, पिछले जानवरों दी पिछले जानवर भाई मंजूर सके 7 जी, 7 ਦੇ 7 ਮਾਸ਼ਾਅੱਲਾ ਸੇਲ ਹੋਏ ਠੀਕ ਹੋ ਗਿਆ ਜੀ, ਤੇ 4 ਜਾਨਵਰ ਆਪਣੇ ਗਏ ਆ ਇਧਰ ਲਾਹੌਰ ਫਾਰਮ ਦੇ ਵਿੱਚ ਭਾਈ ਹੋਣੀ ਆ ਠੀਕ ਹੈ, ਇਹ 3 ਜਾਂ 2 ਜਾਨਵਰ ਗਏ ਗੁਜਰਾਤ ਤੇ 1 ਜਾਨਵਰ ਮੰਡੀ ਬਾਬਲਦੀਨ ਗਿਆ ਠੀਕ ਹੋ ਗਿਆ, ਤੇ 7 ਜਾਨਵਰ ਸੇਲ ਹੋ ਗਏ। ਇਸ ਵਾਰੀ ਜਾਨਵਰ 5 ਮੱਝਾਂ ਤੇ 3 ਕੁਰਬਾਨੀ ਦੇ ਬੱਚੇ ਠੀਕ ਹੋ ਗਿਆ ਜੀ। ਲਿਆਓ ਜਾਨਵਰ ਇਨਸ਼ਾਅੱਲਾ ਡਿਟੇਲ ਨਾਲ ਨਾਲ ਦੱਸ ਜੀ। ਪਹਿਲੇ ਨੰਬਰ ਤੇ ਜਾਨਵਰ ਦਿਖਾ ਰਹੇ ਜੀ ਮਜ਼ਹਰ ਭਾਈ, ਭਾਈ ਮਨਜ਼ੂਰ ਪਹਿਲੇ ਨੰਬਰ ਤੇ ਛੋਟੀ ਜਿਹੀ ਦੂਸਰਾ ਸੁਆ ਹੁਣ ਸੁਣਾ ਠੀਕ ਹੈ, ਬਕਾਇਆ ਅਲਹਮਦੁਲਿਲਾ ਗੱਲਾਂ ਖੈਰ ਦੀਆਂ ਜੀ, ਤੇ ਜਾਨਵਰ ਭਰਾ ਖੁਦ ਤਸੱਲੀ ਕਰ ਲੈਣ ਤੇ ਜੇ ਬਕਾਇਆ ਹਾਥੀ ਨਹੀਂ ਆਉਂਦੇ ਫਿਰ ਗੱਲ ਕਰ। ਮਾਸ਼ਾਅੱਲਾ ਜੀ, ਅੱਲਾਹ ਪਾਕ ਨਸੀਬ ਵਿੱਚ ਕਰੇ, ਇਹ ਤੇ ਮੁਕੱਦਰਾਂ ਦੀਆਂ ਗੱਲਾਂ ਜਾਣੇ ਕਿੱਥੇ ਹਨ, ਇਹ ਅੱਲਾ ਬਿਹਤਰ ਜਾਣਦਾ, ਲੇਕਿਨ ਇਹ ਹੈ ਕਿ ਜਾਨਵਰਾਂ 'ਚ ਇਨਸ਼ਾਅੱਲਾ ਕਮੀ ਬੇਸ਼ੀ ਨਹੀਂ ਹੋਏਗੀ। ਭਾਈ ਮਨਜ਼ੂਰ ਮਾਜ ਮੇਰੀ 12 ਤੋਂ 13 ਦਿਨ ਜਾਵੇ ਸੂ ਜੀ, ਮੈਂ ਰੁਪਈਆ ਨਹੀਂ ਲੈਣਾ, ਮੇਰੀ ਗੱਲ ਰਿਕਾਰਡ ਹੈ, ਅਗਰ 12 ਦਿਨ ਮੱਝ ਜਾਵੇ ਸੂ ਜੀ ਉੱਤੇ ਦਿਨ ਲੱਗੇ ਤਾਂ ਦੁਆ 'ਚ ਦੇਵਣ, ਜੇ 12 ਦਿਨ ਮੱਝ ਸੂ ਜਾਵੇ 1 ਰੁਪਈਆ ਲੈਣਾ ਫ੍ਰੀ ਮੱਝ ਦਾ ਰਸਤਾ ਬਣਾਵਾਂਗਾ। ਸਹੀ ਹੋ ਗਿਆ ਜੀ, ਇਹ ਕਿੰਨਵਾਂ ਵਾਰਾ ਸੁਣੀ ਹੈ ਜੀ? ਦੂਸਰਾ ਵਾਰਾ ਸੁਣਾ, ਬਕਾਇਆ ਮੱਝ ਨੂੰ ਕੱਦ ਪੁੱਠੇ ਵਜੂਦ ਜਿੰਦ ਜਾਨਾਂ 'ਚ ਵਿਖਾਇਓ ਕਿ ਜੇ ਵਾਕਿਆ ਹਾਥੀ ਹੈ ਜਾਂ ਨਹੀਂ ਹੈ। ਦੂਜਾ ਵਾਰਾ ਸੁਣੀ ਹੈ ਤੇ ਦਿਨ ਅੱਲਾ ਮੇਰੇ ਦੇ ਹੁਕਮ ਨਾਲ ਹਫ਼ਤੇ ਤੋਂ 10 ਦਿਨ ਲੈਂਦੀ, ਕੋਈ ਇਨਸ਼ਾਅੱਲਾ ਉੱਪਰ ਵੀ ਦਿਨ ਲੈ ਜਾ ਸਕਦਾ। ਭਾਈ ਮਨਜ਼ੂਰ ਨਹੀਂ ਪੱਠਿਆ ਆ ਤੇ ਫਿਰ ਗੱਲ ਕਰੋ, ਬਟਨ ਵਿਖਾਓ, ਬਟਨ ਲੱਗੇ ਹੋਏ ਤੇ ਜੇ ਮੱਝ 7 ਡੋਲਾ ਨਹੀਂ ਪੱਠਿਆ ਆ ਅਜੇ ਮੱਝ 12 ਦਿਨ ਕੱਢਦੀ ਪੂਰੇ ਥੱਬੇ 'ਚ ਮੱਝ ਹਵਾਨਾ ਲਾ ਕੇ ਤੁਰੀ ਬੰਦੀ ਆ। ਭਾਈ ਮਨਜ਼ੂਰ ਸਹੀ ਹੋ ਗਿਆ ਤੇ ਬਕਾਇਆ ਮੱਝ ਨੂੰ ਕੱਦ ਕਾਠ ਵਜੂਦ ਇਸ ਤਰ੍ਹਾਂ ਕਿ ਅੱਲਾ ਦੇ ਹੁਕਮ ਆਇਆ ਵੇਖ। ਭਾਈ ਮਨਜ਼ੂਰ ਇਹਨੂੰ ਕਹਿੰਦੇ ਕਿ ਕੁਛ ਖਲਾਈ ਹੋਈ ਲੱਗੀ ਸਮਝ ਜੀ, ਆ ਵੇਖ ਬਰੀਕ ਚਮੜੀ ਅਲਾਇਆ ਚਮੜੀ ਹਲਦੀ ਅੱਲਾ ਦੇ ਹੁਕਮ ਨਾਲ। ਓਏ ਜਿਹੜੇ ਗਾਰੇ 'ਚ ਲਏ ਸੀ ਉਹ ਖਾਲਾਂ ਕੀ ਕਹਿੰਦੇ ਸੀ, ਕਿੰਨਾ ਘੇ ਖਾਦਾ ਇਹਨੇ, ਇਹ ਵੀ
ਤੇਲ ਵੀ ਤਾਂ ਹੈ ਵੀ ਭਾਈ ਜਾਨ ਉਹਨੇ ਆਪਣਾ ਕੋਲੋਂ ਸਾਤੀ ਹੈ ਤੇਲ ਹੀ ਸਨ ਜਿੰਨਾ ਦੇ ਕੋਲ ਲਈ ਯਾਰ ਉਹਨੇ ਆਪਣਾ ਲੈ ਕੇ ਹੁਣ ਬਾਈ ਦੱਸਦੀ ਵੀ ਆ ਕਿ ਮੈਂ ਵਾਕੇ ਕੁਛ ਖਾਧੀ ਹੋਈ ਆ ਮਾਸ਼ਾਅੱਲਾ ਜੀ ਤੇ ਬਕਾ ਮੈਂ ਪੁੱਠਾ ਭਾਈ ਮਨਜ਼ੂਰ ਖਾਣੀ ਜੇ 11 ਲੱਖ ਵਾਲੀ ਮੱਝ ਨਾ ਪੁੱਠਾ ਨਾ ਹੋਵੇ ਤਾਂ ਭਾਈ ਮਨਜ਼ੂਰ ਰੁਪਈਆ ਇੱਕ ਨਹੀਂ ਲੈਣਾ ਗੱਲਾਂ ਨਾਲ ਕੰਮ ਨਹੀਂ ਕਰਨਾ ਇੱਥੇ ਕੋਈ ਬੰਦਾ ਕਹਿੰਦਾ ਨਾ ਬੁੱਕ ਰੱਖਿਆ ਵੱਖੀ ਲੁੱਕਦੀ ਹੈ ਜੀ ਲੱਗੀ ਸਮਝ ਮੈਂ ਉਂਗਲ ਰੱਖ ਕੇ ਵਿਖਾ ਦਿੰਦਾ ਮੇਰੀ ਮੱਝ ਦੀ ਵੱਖੀ ਸਭ ਤੋਂ ਤੇ ਮੈਂ ਰੁਪਈਆ ਮੈਂ ਨੂੰ ਸਿੰਘੀ ਪਿਆ ਲੱਗੀ ਬੁੱਕ ਰੱਖਿਆ ਸਿੰਘੀ ਅੱਖਾਂ ਬਿਲਕੁਲ ਸਫੈਦ ਮੱਝ ਨੂੰ ਲੱਗੀ ਸਮਝ ਜੀ ਤੇ ਕੀ ਕੋ ਪਿਛਲੇ ਸੂਏ ਦਾ ਦੁੱਧ ਰਿਕਾਰਡ ਦਾ ਦੱਸਦਾ ਭਾਈ ਮਨਜ਼ੂਰ ਪਹਿਲੇ ਸੂਏ ਝੋਟੀ 13 14 ਕਿਲੋ ਬੱਚੇ ਨੂੰ ਛੱਡ ਕੇ ਪਿਛਾੜੀ ਦੁੱਧ ਦਿੱਤਾ ਲੱਗੀ ਸਮਝ ਮਾਸ਼ਾਅੱਲਾ ਅਗਾੜੀ ਬੱਚੇ ਨੇ ਚੁੰਗੀ ਆ ਜੀ ਆ ਝੋਟੀ ਦੀ ਇੱਕ ਹੋਰ ਗੱਲ ਆ ਝੋਟੀ ਸੂ ਪਵੇ ਝੋਟੀ ਦੀ ਅਗਾੜੀ ਵੀ ਉਨੀ ਹੋਏਗੀ ਪਿਛਾੜੀ ਵੀ ਉਨੀ ਹੋਏਗੀ ਸਹੀ ਹੋ ਗਿਆ ਥਣਾ ਦੀ ਸਾਫ ਹੈ ਜੀ ਥਣਾ ਦੀ ਸਾਫ ਤੇ ਥਣ ਕਿਵੇਂ ਲੱਗਾ ਆ ਭਾਈ ਮਨਜ਼ੂਰ ਲਾਟੂ ਵਾਲਾ ਥਣ ਲੱਗਾ ਆ ਤੇ ਗੋਲ ਸੋਹਣਾ ਥਣ ਚਵਾ ਪਸਮਾ ਛੱਟਾ ਫਾਰ ਗਿਲਟੀ ਮਰੋੜੇ ਹਰ ਚੀਜ਼ ਦੀ ਗਾਰੰਟੀ ਹੋਏਗੀ ਤਸੱਲੀ ਹੋਏਗੀ ਇਨਸ਼ਾਅੱਲਾ ਤਸੱਲੀ ਹੋਏਗੀ ਬਕਾ ਜੇ ਮਾਈ ਨੂੰ ਕਿਸੇ ਪਾਸੇ ਥੁੜਕੀ ਹੋਈ ਹੈ ਕਮੀ ਹੈ ਤਾਂ ਉਹ ਬੰਦਾ ਛੱਡੋ ਸਹੀ ਹੋ ਗਿਆ ਜੀ ਚਲੋ ਅੱਲਾ ਪਾ ਖੈਰ ਕਰੇ ਬੋਲੋ ਬਈ ਮਜ਼ਰੇ ਦੀ ਕੀਮਤ ਕੀ ਮਤਲਬ ਭਾਈ ਮਨਜ਼ੂਰ ਬੋਲਦੇ ਬਕਾ ਮਾਈ ਨੂੰ ਅੱਜ ਤਸੱਲੀ ਨਾਲ ਵਿਖਾਇਓ ਕਿ ਅਜੇ ਲੰਬੇ ਲਾ ਛੱਡੇ ਭਰਾਵਾਂ ਦੇ ਸਾਰੇ ਜੀ ਮਦਰ ਭਾਈ ਦੱਸੋ ਰੇਟ ਇਹਦਾ ਜੀ ਮੱਝ ਭਾਈ ਤਸੱਲੀ ਹੋ ਗਈ ਆ ਬਾਕੀ ਅੱਲਾ ਖੈਰ ਕਰੇ ਗੱਲਾਂ ਖੈਰ ਦੀਆਂ ਜੀ ਬੋਲੋ ਕੀਮਤ ਤਿੰਨ ਲੱਖ ਤੇ 20,000 ਰੁਪਇਆ ਮਾਸ਼ਾਅੱਲਾ ਮੱਝ ਦੇ ਮੂੰਹ ਤੇ ਜੁੜਦਾ ਜੀ 4 ਲੱਖ ਦੀ ਲੱਗਣਾ ਕੀਮਤ ਭਰਾਵਾਂ ਨੂੰ ਕੋਈ ਕੀਤੀ ਨਾ ਅੱਗੇ ਕੀਤੀ ਨਾ ਕੀਤੀ ਹੈ ਸਹੀ ਹੋ ਗਿਆ ਜੀ ਕੀਮਤ ਭਰਾਵਾਂ ਵਾਸਤੇ ਕੋਈ ਨਹੀਂ ਕੀ ਪਿਆਰ ਮੁਹੱਬਤ ਕਰਕੇ ਫਾਈਨਲ ਜੀ ਇੱਕ ਹੀ ਗੱਲ ਦੱਸਣੀ ਜੀ ਬੇਨੇ ਦੀ ਦੇ ਛੱਡਣੀ ਆ ਮੈਂ ਵਾ 3.5 ਮੰਗ ਲਵਾਂ ਜੀ ਉਹ ਐਵੇਂ 5-5 ਕਰਕੇ ਛੱਡ ਜਾਵਾਂ ਫਾਇਦਾ ਕੋਣੀ ਮੇਰੀ ਦਾਤਾ ਅਲਹਮਦੁਲਿਲਾ ਆਪਣੀ 5-7,000 ਮਜ਼ਦੂਰੀ ਰੱਖ ਕੇ ਰੇਟ ਕਰਨ ਵਾਲੀ ਆ ਮੈਂ ਮੁੱਲ ਵਾਸਤੇ ਕੋਈ ਮੰਗਿਆ ਚਲੋ ਕੋ ਦੀ ਦਿਆ ਕਰਕੇ ਇੱਕ ਹੀ ਗੱਲ ਕਰੋ 2,000 ਰੁਪਏ ਮਨਜ਼ੂਰ ਛੱਡ ਦਾਂਗਾ 3,18,000 ਰੁਪਏ ਮੈਂ ਨੂੰ ਰੇਟ ਕੋਣੀ ਅੱਲਾ ਦੇ ਹੁਕਮ ਨਾਲ ਚਲੋ ਅੱਲਾ ਪਾ ਖੈਰ ਕਰੇ ਤੇ ਮਜ਼ੀਦ ਆਇਆ ਦੋਸਤਾਂ ਨਾਲ ਦੀ ਦਿਆ ਹੋਏਗੀ ਜੀ ਲੈ ਹੋ ਗਿਆ ਜਾਨਵਰ ਜੀ ਅੱਗੇ ਦੂਸਰੇ ਨੰਬਰ ਤੇ 200 ਜਾਨਵਰ ਦਿਖਾ ਰਹਿਣਾ ਭਾਈ ਮਨਜ਼ੂਰ ਦੂਸਰੇ ਨੰਬਰ ਤੇ ਛੋਟੀ ਹੈ ਵੀ ਦੂਸਰਾ ਸੂਆ ਸੂਈ ਹੋਈ ਆ ਠੀਕ ਹੈ ਕੱਟਾ 15 ਦਿਨ ਦੀ ਸੂਈ ਹੋਈ ਹੈ ਲੱਗੀ ਸਮਝ ਠੀਕ ਹੈ ਅਗਰ ਕੱਟਾ 15 ਦਿਨ ਦੀ ਸੂਈ ਛੋਟੀ ਨੂੰ ਸਿੰਗੀ ਸੂਈ ਤੇ ਹੋ ਕੇ ਵਿਖਾ ਦਿਓ ਕੱਟ ਤੇ ਬੁੱਤ ਹਵਾਨਾ ਵਾਲੀ ਦੇ ਪੂਰੀ ਕਾਲੀ ਮੁਸ਼ਕੀ ਸਹੀ ਹੋ ਗਿਆ ਜੀ ਦੁੱਧ ਵਾਲੀ ਅੱਲਾ ਦੇ ਕੋਲ ਨਹਿਰ ਹੋਏਗੀ ਥੱਲੇ ਬੰਗੇ ਦੀ ਵੀ ਲੋੜ ਕੋਈ ਲੱਗੀ ਸਮਝ ਤੇ ਬਕਾਇਆ ਮਾਸ਼ਾਅੱਲਾ ਹਵਾਨੇ ਕਿਸੇ ਪਾਸੇ ਕਸਰ ਕੋਈ ਲੱਗੀ ਸਮਝ ਜੇ ਸਾਡਾ ਜਿਹੜਾ ਮਾ ਛੋਟੀ ਨਹੀਂ ਪਟਿਆ ਤੇ ਫਿਰ ਗੱਲ ਥਣ ਮਾਸ਼ਾਅੱਲਾ ਲਾਟੂ ਵਾਲਾ ਗੋਲ ਸੋਹਣਾ ਥਣ ਲੱਗਾ ਹੋਇਆ ਦੂਸਰਾ ਵਾਰਾ ਇਹ ਵੀ ਸੂਈ ਹੋਈ ਹੈ ਮਗਰ ਕੱਟਾ ਤੇ ਸੂਈ ਨੂੰ 15-20 ਦਿਨ ਹੋ ਗਏ ਨੇ ਜੀ 15-20 ਦਿਨ ਹੋ ਗਏ ਜੀ ਠੀਕ ਹੈ ਤੇ ਮੈਂ ਨੂੰ ਕੱਦ ਚੰਗਾ ਪੁੱਠਾ ਵਜੂ ਚੰਗਾ ਇੱਕ ਗੱਡੀ ਦੀ ਮਾਲਕ ਆ ਪੂਰੀ ਕਾਲੀ ਮੁਸ਼ਕੀ ਮੈਂ ਤੇ ਦੁੱਧ ਮੈਂ ਥਲੇ ਚੰਗਾ ਭਾਈ ਮਨਜ਼ੂਰ ਦੁੱਧ ਵਾਲੀ ਹੈ ਤਾਂ ਮਾਸ਼ਾਅੱਲਾ ਖੱਟਾ ਵੀ ਸੰਭਿਆ ਹੋਇਆ ਭਾਈ ਮਨ ਇਹ ਤਾਂ ਗੱਲ ਹੈ ਨਾ ਮਾਜ ਦੇ ਦੁੱਧ ਤੋਂ ਪਤਲਾ ਇਹਨਾਂ ਕਿ ਆ ਖੱਟਾ ਜੀ ਮਗਰ ਮਾਸ਼ਾਅੱਲਾ ਖੱਟਾ ਵੀ ਸੰਭਿਆ ਹੋਇਆ ਪੂਰਾ ਮਾਲੀ ਇਹਨਾਂ ਦਾ ਹੋਣਾ ਅੱਲਾ ਪਾ ਖੈਰ ਕਰੇ ਮਕਾ ਹਵਾਨੇ ਤਸੱਲੀ ਕਰ ਥੱਪੇ ਤੇ ਮਾਜ ਨਹੀਂ ਲੱਗ ਟੁਰੀ ਬੰਦੇ ਨੇ ਹੋਰ ਗੱਲ ਕਰੋ ਭਾਈ ਮਨਜ਼ੂਰ ਗੱਲਾਂ ਨਾਲ ਨਹੀਂ ਕੰਮ ਕਰਕੇ ਇਨਸ਼ਾਅੱਲਾ ਵਖਾਸਾ ਸਹੀ ਹੋ ਗਿਆ ਜੀ ਤੇ ਇੱਕ ਗੱਡੀ ਦੀ ਮਾਲਕ ਤੇ ਚੰਗੀ ਮਾਜ ਨੂੰ ਕੱਦ ਤੇ ਵੇਲ ਮਾਜ ਨੂੰ ਤਸੱਲੀ ਕਰਾ ਛੱਡੋ ਕਿੰਨਾ ਦੁੱਧ ਜੀ ਦੋਵਾਂ ਟਾਈਮਾਂ ਦਾ ਚੁਆਈ ਕਰਵਾ ਕੇ ਜਿਹੜਾ ਦੇਣਾ ਜੀ ਹਾਜ਼ਰ ਮੌਕੇ ਭਾਈ ਮਨਜ਼ੂਰ ਜੋ ਦੁੱਧ ਹੈ ਨਾ ਜੀ 16-17 ਕਿਲੋ ਚੁਆਈ ਕਰਾ ਕੇ ਦੇਵਾਂਗਾ 16-17 ਕਿਲੋ ਹਾਜ਼ਰ ਮੌਕੇ ਦੋਵਾਂ ਟਾਈਮਾਂ ਦਾ ਚੁਆਈ ਕਰਵਾ ਕੇ ਹਾਂਜੀ ਥਣਾ ਦੀ ਸਾਫ ਥਣਾ ਦੀ ਭਾਈ ਮਨਜ਼ੂਰ ਸਾਹਿਬ ਹੋਰ ਅਲਹਮਦੁਲਿਲਾ ਝੋਟੀ ਨੂੰ ਹੱਥ ਕੋਈ ਮਾਰੇ ਨਾ ਭਰਾ ਜੀ ਮੰਡਾ ਪਾਵੇ ਤੇ ਝੋਟੀ ਹੋਰ ਵੀ ਦੁੱਧ ਤੋਂ ਵਧੇਗੀ ਸਹੀ ਹੋ ਗਿਆ ਚੁਆ ਪਸਮਾ ਨਰਮ ਹੈ ਬਿਲਕੁਲ ਚੁਆ ਪਸਮਾ ਇਸ ਤਰ੍ਹਾਂ ਕਹਿੰਦੀ ਹੈ ਨਾ ਭਾਈ ਮਨਜ਼ੂਰ ਹੱਥ ਲਾਉਣ ਦੀ ਜੇ ਬੱਚਾ ਵੀ ਥਲੇ ਬੈਠਾ ਉਹ ਚੋਲੇ ਦਾ ਬਕਾ ਝੋਟੀ ਨੂੰ ਕੱਦ ਤੇ ਵੇਲ ਵਿਖਾ ਦੇਣਾ ਪੂਰੀ ਕਾਲੀ ਮੁਸ਼ਕੀ ਚਲੋ ਅੱਲਾ ਪਾ ਖੈਰ ਕਰੇ ਬੋਲੋ ਜੀ ਕੀਮਤ ਕੀਮਤ ਭਾਈ ਮਨਜ਼ੂਰ ਜਿਹੜੀ ਲੈ ਲੈਣੀ ਬਿਲਕੁਲ ਮਕੂਲ ਚ ਹੀ ਆ ਜੀ ਲੱਗੀ ਸਮਝ ਵੱਧ ਕੀ ਜੇ ਉਹਦਾ ਫਾਇਦਾ ਕੋਈ ਨਹੀਂ ਰੁਪਈਆ 3,05,000 ਕੀਮਤ ਹੈ
3,05,000 ਪਿਆਰ ਮੁਹੱਬਤ ਕਰਕੇ ਗੱਲ ਕਰੋ, ਇੱਕਾ ਹੀ ਬੇਨਾ ਦੇ ਦੇ ਛੱਡੋ। 3 ਲੱਖ 3 ਲੱਖ ਕੋ ਮਜ਼ੀਦ ਪਿਆਰ ਮੁਹੱਬਤ ਭਾਈ ਨੂੰ। ਮੈਨੂੰ ਕੀਮਤ ਕੋਈ ਨਹੀਂ ਗੀ, ਇਹ ਤੂੰ ਭਰਾ ਖੁਦ ਲੱਗਦਾ, ਭਰਾ ਵੇਖ ਲੈਣ ਮੈਨੂੰ ਕਿਵੇਂ ਕੋਈ, ਮੈਂ 17-16 ਕਿਲੋ ਦੁੱਧ ਹੈ ਤਾਜ਼ੀ ਸੂਈ। ਚਲੋ ਕੋ ਮਾੜੀ ਮੋਟੀ ਪਿਆਰ ਮੁਹੱਬਤ ਕਰਕੇ ਇੱਕ ਗੱਲ ਦੱਸੋ ਬੇਨੇ ਦੇ। ਇੱਕੋ ਗੱਲ ਭਾਈ, ਮਨਜ਼ੂਰ 95 ਦੀ ਕੋਈ ਭਰਾ ਨੂੰ ਚੰਗੀ ਲੱਗੇ ਮੈਂ ਜਾ ਕੇ ਪਾ ਲਵੇ। ਮਦਰ ਭਾਈ ਜਾਨਵਰ ਤੇਰਾ ਚੰਗਾ, ਮੈਂ ਨਹੀਂ ਕਹਿੰਦਾ ਮਾੜਾ, ਲੇਕਿਨ ਇਹ ਕਿ ਖਰਚੇ ਕਿਰਾਏ ਵੀ ਤੁਹਾਨੂੰ ਪਤਾ ਕੋਈ ਨਹੀਂ ਛੱਡੀ, ਨਹੀਂ ਕੋਈ ਹੋਰ ਦੀ ਦਿਆ ਕਰ ਛੱਡੋ। ਬਾਕੀ ਆਇਆ ਦੋਸਤਾਂ ਨਾਲ ਮਜ਼ੀਦ ਇਨਸ਼ਾਅੱਲਾ ਹੋ ਜਾਏਗੀ ਜੀ। ਚਲੋ ਅੱਲਾ ਪਾ ਖੈਰ ਕਰੇ, ਲੈ ਹੋ ਜੀ ਅੱਗੇ ਜਾਨਵਰ ਜੀ। ਅੱਗੇ ਤੀਸਰੇ ਨੰਬਰ ਤੇ ਜਾਨਵਰ ਦਿਖਾ ਰਹੇ ਜੀ ਮਦਰ ਭਾਈ। ਮਨਜ਼ੂਰ ਤੀਸਰੇ ਨੰਬਰ ਤੇ ਬਾਈ ਨੇ ਦੂਸਰਾ ਸੂਆ ਸੋਨਾ, ਠੀਕ ਹੈ, ਸੂਣ 3 ਵਜੇ ਵੀ 12-13 ਕੱਢਦੀ ਆ ਮੈਂ ਤੇ ਪੁੱਠੇ ਤੇ ਮਾਰ ਕੇ ਵਿਖਾਣਾ ਜੇ ਮੈਂ ਕੋਈ ਕੱਢ ਪੰਨੇ ਹੁਣ ਗੱਲਾਂ ਨਾ ਭਾਈ ਮਨਜ਼ੂਰ ਨਹੀਂ, ਅਲਹਮਦੁਲਿਲਾ ਕੰਮ ਕਰਕੇ ਵਿਖਾਵਾਂਗੇ ਤੇ ਭਰਾਵਾਂ ਨੂੰ ਵਿਖਾਵਾਂਗੇ ਇਨਸ਼ਾਅੱਲਾ ਕੰਮ ਕਰਦੇ ਪਏ ਆ। ਬਕਾਇਆ ਮੱਝ ਨੂੰ ਮਸਲਾ ਕੱਦ ਤੇ ਵੇਲ ਤੇ ਵਜੂਦ ਵਿਖਾਇਆ ਕਿ ਵਾਕਿਆ ਮੱਝ ਕਿੱਡੀ ਵੱਡੀ ਮੱਝ ਆ। ਇਹ ਜੀ ਆ ਦੋਸਤਾਂ ਦੇ ਸਾਹਮਣੇ ਕੈਮਰੇ ਦੀ ਨਜ਼ਰ ਹੈ, ਦੋਸਤਾਂ ਨੇ ਖੁਦ ਇਸ ਚੀਜ਼ ਦੀ ਪਰਖ ਕਰਨੀ ਹੈ। 12-13 ਦਿਨ ਨਹੀਂ ਭਾਈ ਮਨਜ਼ੂਰ ਸੁਣਦੀ, ਬਕਾਇਆ ਹਵਾਨੇ ਜੇ ਸਾਧ ਜਿਹੜਾ ਮੱਝ ਨਹੀਂ ਪੱਟਿਆ ਹੋਇਆ ਤੇ ਫਿਰ ਆਹ ਬਟਨ ਚੈੱਕ ਕਰਾਓ ਤੇ ਬਕਾਇਆ ਥਣ ਚੈੱਕ ਕਰਾਓ, ਸੋਹਣਾ ਗੁੱਲ ਲੱਗਾ ਹੋਇਆ ਪਤਲਾ ਮਾਸ਼ਾਅੱਲਾ ਹਵਾਨਾ ਤੇ ਚੰਗੇ ਦੁੱਧ ਵਾਲੀ ਝੋਟੀ ਘਰੇਲੂ ਝੋਟੀ ਹੈ। ਸਹੀ ਹੋ ਗਿਆ ਜੀ, ਦੂਜਾ ਵਾਰ ਇਹਨੇ ਵੀ ਸੁਣਿਆ ਤੇ ਪੂਰੀ ਕਾਲੀ ਮੁਸ਼ਕੀ, ਆਹ 2-4 ਵਾਲ ਪੁੱਛ ਤੇ ਸਫੈਦ ਹੈ, ਬਕਾਇਆ ਕੈਮਰਾ ਮਾਰ ਕੇ ਚੈੱਕ ਕਰਾ ਤੇ ਜੇ ਮੱਝ ਦੇ ਉੱਤੇ ਕੋਈ ਸਫੈਦ ਵਾਲ ਹੋਵੇ ਲੱਗੀ ਤੇ ਕਾਲੀ ਮੁਸ਼ਕੀ। ਚਲੋ ਅੱਲਾ ਪਾ ਖੈਰ ਕਰੇ, ਥਣਾ ਛਣਾ ਦੀ ਸਾਫ਼ ਹੈ, ਥਣਾ ਦੀ ਭਾਈ ਮਨਜ਼ੂਰ ਬਿਲਕੁਲ ਸਾਫ਼ ਸੁਥਰੀ ਹੈ, ਠੀਕ ਹੋ ਗਿਆ ਚੁਆਪ ਅਸਮਾਨ ਦੀ ਬਿਲਕੁਲ ਕਲੀਅਰ ਹੈ, ਗਰੰਟੀ ਤੋਂ ਆਰਾਮ ਤੋਂ 18-20 ਸਰ ਦੀ ਮੇਰੀ ਗਰੰਟੀ ਭਾਈ ਮਨਜ਼ੂਰ ਹੋਏਗੀ। ਸਹੀ ਹੋ ਗਿਆ ਜੀ, ਬੋਲੋ ਕੀਮਤ ਹੈ ਜੀ। ਭਾਈ ਮਨਜ਼ੂਰ ਲੈ ਲੈਣੀ ਹੈ ਨਾ ਜੀ, ਮਕੂਲ ਚ ਜੀ 3,35,000 ਰੁਪਈਆ। 3,35,000 ਪਿਆਰ ਮੁਹੱਬਤ ਕਰਕੇ ਇੱਕ ਹੀ ਗੱਲ ਦੱਸੋ ਵੀ ਕਿੰਨੇ ਦੀ ਦੇ ਛੱਡਦੇ, ਜਿਹੜੀ ਭਾਈ ਮਨਜ਼ੂਰ ਜੀ ਲੈ ਲੈਣੀ ਹੈ 3,30,000 ਤੋਂ 100 ਵੀ ਕੱਢ ਦੇਣਾ, ਪਰ ਮੈਂ ਅੱਜ ਵੇਖ ਲਾ ਮੈਨੂੰ ਕੀਮਤ ਕੋਈ ਨਹੀਂ ਕੀਤੀ। ਸਹੀ ਹੋ ਗਿਆ ਜੀ, 3,35,000 ਰੁਪਈਆ। ਬਾਕੀ ਮਜ਼ੀਦ ਆਇਆ ਦੋਸਤਾਂ ਦੇ ਨਾਲ ਇਨਸ਼ਾਅੱਲਾ ਹੋ ਜਾਏਗੀ ਪਿਆਰ ਮੁਹੱਬਤ। ਅਜੇ ਮਾਲ ਭਾਈ ਮਨਜ਼ੂਰ ਹੁਣ ਆਇਆ ਤੇ ਮਾਲ ਇਹ ਪੁੱਛਦਾ ਜੇ ਇਹਦਾ ਘਰ ਘੁਰ ਵੀ ਕੋਈ ਨਹੀਂ ਕੀਤੀ। ਇਹ 3,35,000 ਚ 5,000 ਦੀ ਪਿਆਰ ਮੁਹੱਬਤ ਕਰਕੇ 3,30,000 ਰੁਪਏ ਸਾਰੇ ਜਾਨਵਰ ਇੱਧਰ ਖੜੇ ਨਾ ਤੇ ਪਿਆਰ ਮੁਹੱਬਤ ਕਰਕੇ ਇੱਕ ਗੱਲ ਮਜ਼ੀਦ ਕੀਮਤ ਬਿਲਕੁਲ ਮਕੂਲ ਕੀਤੀ ਮਾਜ ਮੇਰੀ 4 ਲੱਖ ਦੀ ਲਦੇਉਕਣਾ। ਚਲੋ ਆਇਆ ਦੋਸਤਾਂ ਨਾਲ ਮਜ਼ੀਦ ਹੋ ਜਾਏਗੀ ਹੋ ਜਾਏਗੀ ਮਾੜੀ ਮੋਟੀ ਜੀ। ਲੈ ਆਓ ਅੱਗੇ ਜਾਨਵਰ ਜੀ, ਅੱਗੇ ਚੌਥੇ ਨੰਬਰ ਤੇ ਜਾਨਵਰ ਦਿਖਾ ਰਹੇ ਜੀ ਮਦਰ ਭਾਈ। ਚੌਥੇ ਨੰਬਰ ਦੀ ਛੋਟੀ ਪਹਿਲਾਂ ਸੁਬਹ ਸੂਈ ਹੋਈ ਆ ਮੇਰੇ ਕੱਟਾ ਅੱਜ 8-10 ਹੋ ਗਏ ਸੂਈ ਨੂੰ ਲੱਗੀ ਸਮਝ, ਠੀਕ ਹੈ ਚੰਗੀ ਮਾਸ਼ਾ ਛੋਟੀ ਜਣੀ ਚੰਗੀ ਥਾਂ ਚ ਦਾ ਮਸ਼ਰਾ ਚੰਗਾ ਹਵਾਨਾ ਚੰਗਾ ਸੋਹਣਾ ਥਾਂ ਤੇ ਲਾਟੂ ਵਾਲਾ ਲੱਗਾ ਹੋਇਆ ਲੱਗੀ ਸਮਝ, ਮਗਰ ਬਟਨ ਲੱਗੇ ਹੋਏ ਹਵਾਨਾ ਸੋਹਣਾ ਲੱਗਾ ਹੋਇਆ ਲੱਗੀ ਸਮਝ ਤੇ ਮੂੰਹ ਚ ਚੌਕੀ ਹੈ ਠੀਕ 4 ਦੰਦ ਹੈ ਮਗਰ ਕੱਟਾ ਕਾਲਾ ਮੁਸ਼ਕਾ ਪਹਿਲਾ ਵਾਰਾ ਸੂਈ ਹੈ ਮਗਰ ਕੱਟਾ ਮਾਸ਼ਾਅੱਲਾ ਕੱਟਾ ਵੀ ਸੋਹਣਾ ਤੇ ਸੂਈ ਨੂੰ ਹੋ ਗਏ ਕਿੰਨੇ ਦਿਨ ਦੱਸੇ ਜੀ ਮਦਰ ਭਾਈ? 10 ਦਿਨ ਭਾਈ ਮਨਜ਼ੂਰ ਹੋ ਗਏ, ਜਿੰਨੀ ਝੋਟੀ ਹੈ ਸੁਥਰੀ ਹੈ ਭਾਈ ਮਨਜ਼ੂਰ। 8-10 ਦਿਨ ਸੂਈ ਨੂੰ ਹੋ ਗਏ, ਕਿੰਨਾ ਦੁੱਧ ਹੈ ਜੀ ਦੋਵਾਂ ਟਾਈਮਾਂ ਦਾ ਚੁਆਏਗਾ? ਭਾਈ ਮਨਜ਼ੂਰ 11 ਕਿਲੋ ਚੁਆ ਕੇ ਦੇਵਾਂਗਾ, ਠੀਕ ਹੋ ਗਿਆ? ਸਹੀ ਹੋ ਗਿਆ, ਬਾਕੀ ਚੁਆਪ ਅਸਮਾਂ ਦੀ ਬਿਲਕੁਲ ਨਾ ਭਾਈ ਮਨਜ਼ੂਰ ਕਲੀਅਰ ਚੁਆਪ ਅਸਮਾਂ ਦੀ, ਬੱਚਾ ਬੈਠਾ ਹੋਵੇ ਪਰੇਸ਼ਾਨੀ ਕੋਈ ਨਹੀਂ ਲੱਗੀ ਸਮਝ ਜੀ। 11 ਕਿਲੋ ਦੋਵਾਂ ਟਾਈਮਾਂ ਦਾ ਚੁਆਈ ਕਰਵਾ ਕੇ ਥਣਾ ਦੀ ਸਾਫ ਛੱਟਾ ਫੁਆਰਾ ਗਿਲਟੀ ਮਰੋੜੀ ਇਸ ਚੀਜ਼ ਦੀ ਗਾਰੰਟੀ ਹੋਏਗੀ, ਗਾਰੰਟੀ ਹੈ ਕਿ ਚੰਗਾ ਝੋਟੀ ਨੂੰ ਵੇ ਚੰਗੀ ਸੋਹਣੀ ਝੋਟੀ ਗੁੱਡੀ ਜਾਈ ਹੈ ਜੀ। ਹਾਂਜੀ
ਤੇ ਬਾਕੀ ਥਾਨ ਸ਼ਾਨ ਚਲੋ ਦੋਸਤਾਂ ਨੇ ਦੂਸਰਾ ਅੱਛਾ ਚੁਆਈ ਕਰਵਾਣੀ ਹੈ ਦੋ ਮੱਝਾਂ ਇੱਕ ਇਹ ਤੇ ਇੱਕ ਇਸ ਤੋਂ ਬਾਅਦ ਇੱਕ ਝੋਟੀ ਹੋਰ ਉਹਦੇ ਠੀਕ ਹੋ ਗਿਆ ਜੀ ਉਹਦੀ ਆਪਣਾ ਦੋਵਾਂ ਦੀ ਚੁਆਈ ਕਰਵਾ ਦਿੰਦੇ ਲੈ ਚਲੋ ਇਹਦੇ ਚਲੋ ਥਾਣਾ ਦੀ ਵੀ ਕਲੀਅਰ ਹੋ ਜਾਏਗੀ ਦੋਸਤ ਖੁਦ ਹੀ ਵੇਖ ਲੈਣਗੇ ਦੁੱਧ ਵੀ ਸਾਹਮਣੇ ਆ ਜਾਏਗਾ ਲੈ ਚਲੋ ਲਗਾਓ ਬੱਚਾ ਜੀ ਲਗਾਓ ਬੱਚਾ ਬਾਈ ਤੇ ਭਾਈ ਮਨਜ਼ੂਰ ਮਾਲ ਹੋਇਆ ਡੱਲਾ ਖੜਾ ਤੇ ਪੈਸੇ ਨਾਲ ਥੱਕਿਆ ਹੋਇਆ ਤੇ ਉਹਨੇ ਪੱਠੇ ਪੁੱਠੇ ਮਾਲ ਕੋਈ ਨਹੀਂ ਖਾਦੇ ਆ ਅਸਲ 'ਚ ਜ਼ਮੀਨ ਕੁਝ ਜਾਨਵਰ ਆ ਖੜੇ ਆ ਕੁਝ ਜਾਨਵਰ ਉਹ ਅੱਗੇ ਖੜੇ ਆ ਤੇ ਉਹ ਸਿਰਫ ਇੱਕ ਦੂਜੇ ਦੇ ਮੱਝਾਂ ਕਰਦੇ ਆ ਤਾਂ ਕਰਕੇ ਪਏ ਤੇ ਤੁਮਾ ਕੱਲ ਦੇ ਰਾਤ ਦਾ ਮੌਸਮ ਖਰਾਬ ਬਾਰਿਸ਼ ਆ ਕੋਈ ਨਹੀਂ ਖੈਰ ਆ ਇਹ ਤੇ ਰਹਿਮਤ ਰੱਬ ਦੀ ਹੈ ਜਲਕੋ ਜੀ ਭਾਈ ਦਾ ਸ਼ੁਕਰ ਹੈ ਕਾਫੀ ਦਿਨਾਂ ਬਾਅਦ ਅੱਲਾ ਪਾਕ ਨੇ ਮੌਸਮ ਸੈੱਟ ਕੀਤਾ ਪਹਿਲਾਂ ਜੋਟੀ ਤੇ ਭਾਈ ਮੈਨੂੰ ਸੀਲ ਤੋਂ ਵੀ ਲਵੰਗਾ ਦੀ ਪੰਗੇ ਦੀ ਵੀ ਲੋੜ ਕੋਈ ਨਹੀਂ ਕਰਮਾਲੀ ਨੂੰ ਚਲੋ ਕਰ ਲਓ ਆਪਣਾ ਇਹਦਾ ਪਸਮਾ ਤੇ ਉਹਨੇ ਤੇ ਕਰੋ ਅਗਲੀ ਚੋਟੀ ਦਿਖਾ ਲਈਏ ਲੈ ਆਓ ਜੀ ਉਹਨੂੰ ਤੇ ਪਸਮਾ ਕਰਦੇ ਫਿਰ ਚੁਆਈ ਕਰਵਾਉਣੇ ਜੀ ਇਹ ਕਿ ਪੰਜਵੇਂ ਨੰਬਰ ਦੇ ਜਾਨਵਰ ਦਿਖਾ ਰਹੇ ਜੀ ਮਦਰ ਭਾਈ ਮਨਦੂਰ ਪੰਜਵੇਂ ਨੰਬਰ ਤੇ ਝੋਟੀ ਪਹਿਲਾਂ ਸੂਆ ਸੂਈ ਸੀ ਬੱਚਾ ਦਾ ਮਰ ਗਿਆ ਹੋਇਆ ਲੱਗੀ ਸਮਝ ਤੇ ਬੱਚੇ ਮਰੇ ਨੂੰ ਤਕਰੀਬਨ ਕੋ ਹੋ ਗਏ 20 ਡੰਗ ਠੀਕ ਹੈ ਬਕਾਇ ਮਾਸ਼ਾਅੱਲਾ ਹਵਾਨਾ ਵਿਖਾਓ ਥਾਣ ਵਿਖਾਓ ਤੇ ਸੋਹਣਾ ਹਵਾਨਾ ਦੇ ਗੁੱਡੀਆਂ ਵਰਗੀ ਤੇ ਬਰੀਕ ਝੋਟੀ ਪਹਿਲਾਂ ਲੱਗੀ ਸਮਝ ਸੋਹਣਾ ਥਾਣ ਲੱਗਾ ਹੋਇਆ ਝੋਟੀ ਨੂੰ ਸਿੰਗੀ ਵਿਖਾਓ ਝੋਟੀ ਜੇ ਕੱਠੀਆਂ ਵਾਲੀ ਸਿੰਗੀ ਨਹੀਂ ਤੇ ਫਿਰ ਗੱਲ ਕਰੋ ਇਹ ਪਹਿਲਾ ਸੂਆ ਕਿ ਦੂਜਾ ਸੂਈ ਸੀ ਉਮਰ ਚੜ ਕੇ ਲੱਗੀ ਆ ਦੂਜਾ ਪੈ ਦੁੱਤੀ ਜਾਂਦੀ ਲੇਕਿਨ ਹੈ ਪਹਿਲਾ ਉਹ ਹੀ ਇਹਨਾਂ ਲੱਗਦਾ ਤਾਂ ਜਿੱਦਾਂ ਉਂਬਾ ਇੱਕ ਸੂਆ ਕੰਨੀ ਮਾਰਿਆ ਹੋਇਆ ਮਾਜਰੇ ਲੱਗੀ ਸਮਝ ਅੱਛਾ ਸੂਆ ਇੱਕ ਕੰਨੀ ਮਾਰ ਕੇ ਤੇ ਸਿਰ ਪਹਿਲਾਂ ਜਸਣੀ ਜਦੋਂ ਹੈ ਸਹੀ ਹੋ ਗਿਆ ਮਤਲਬ ਲੇਟ ਬਣੀ ਹੋਈ ਸੂਆ ਕੰਨੀ ਮਾਰਿਆ ਹੋਇਆ ਸਿੰਗੀ ਮਾਸ਼ਾਅੱਲਾ ਬੁੱਕ ਰੱਖਿਆ ਲੋਕ ਜਿਹੜੀ ਬੜੀ ਮਨਜ਼ੂਰ ਨਵਾਬ ਝੋਟੀ ਸੀ ਠੀਕ ਹੋ ਗਿਆ ਤੇ ਕਿੰਨੇ ਕੁ ਦਿਨ ਦੀ ਸੂਈ ਹੈ ਜੀ ਆਗਰ ਮੌਕੇ ਭਾਈ ਮਨਜ਼ੂਰ ਜੀ ਤੋਂ 22 ਦਿਨ ਹੋ ਗਏ ਬੱਚੇ ਦੀ ਵੀਡੀਓ ਆਪਣੇ ਕੋ ਮਰੇ ਦੀ ਪਈ ਲੱਗੀ ਸਮਝ ਅੱਛਾ ਮੂੰਹ ਚ ਛਿੱਕੀ ਠੀਕ ਹੋ ਗਿਆ ਠੀਕ ਹੈ ਤੇ ਬੱਚੇ ਮਰਦੀ ਆਪਣੇ ਕੋ ਵੀਡੀਓ ਪਈ ਆ ਜੀ ਕੋ ਭਰਾ ਨੂੰ ਕੋ ਡਾਊਟ ਹੋਵੇ ਕੋ ਪਰੇਸ਼ਾਨੀ ਹੋਵੇ ਬਦੀ ਚੁਆਈ ਵੀ ਕਰਾ ਦੇਣੀ ਪਿਆ ਠੀਕ ਹੋ ਗਿਆ ਤੇ ਹੁਣ ਚੁਆਈ ਦੋਵਾਂ ਟਾਂ ਕਿੱਦਾਂ ਕਰਦੇ ਜੇ ਤੇ ਬਕਾ ਜੇ ਹਵਾਨਾ ਨਹੀਂ ਭਾਈ ਮਨੂੰ ਸ਼ੱਕ ਹੈ ਜੇ ਅੱਲਾ ਦੇ ਕੋਲੋਂ ਝੋਟੀ ਬੱਚਾ ਮਰ ਗਿਆ ਝੋਟੀ ਰਹਿ ਗਈ ਆ ਪਰ ਝੋਟੀ ਬੜੀ ਨਵਾਬ ਸੀਗੀ ਯਕੀਨ ਕਰੋ ਚਲੋ ਅੱਲਾ ਖੈਰ ਕਰੇ ਤੇ ਨਸੀਬ ਦੀਆਂ ਗੱਲਾਂ ਤੇ ਬਾਕੀ ਹੁਣ ਚੁਆਈ ਦੋਵਾਂ ਟਾਂ ਪਾੜੇ ਤੇ ਕਰਦੇ ਦੋਵਾਂ ਟਾਂ ਭਾਈ ਮਨੂੰ ਪਾੜਦੇ ਸਹੀ ਹੋ ਗਿਆ ਕੋ ਠੀਕਾ ਸ਼ੀਕਾ ਤੇ ਨਹੀਂ ਲਗਾਉਂਦੇ ਜੇ ਅੱਲਾ ਮਾਫ ਕਰੇ ਭਾਈ ਮਨੂੰ ਜੇ ਟੀਕਾ ਹੁੰਦਾ ਨਾ ਤੇ ਪਾਪਾ ਰੱਖ ਲੈਣਾ ਭਾਈ ਟੀਕਾ ਲਾਉਂਦੇ ਆ ਠੀਕ ਹੋ ਗਿਆ ਜੀ ਚਲੋ ਇਹਨੂੰ ਪਾਓ ਪਾੜਾ ਤੇ ਆਪਣਾ ਪਸਮਾ ਦਾ ਵੀ ਕਰੋ ਉਹਦਾ ਹੋ ਗਿਆ ਜੀ ਪਸਮਾ ਇੱਕ ਮਿੰਟ ਦਾ ਪਸਮਾ ਕਰਾ ਕੇ ਦੇਖ ਲਈ ਆਪਾਂ ਪਾੜਾ ਪੰਦਰਾਂ ਨੂੰ ਅੱਗੋਂ ਥੋੜ੍ਹਾ ਜਿਹਾ ਹੋਵੇ ਜੀ ਬਗਾ ਮੈਂ ਇਹਨੂੰ ਮਸ਼ਾਲਾ ਪੁੱਠਾ ਵਜੂਦ ਵਿਖਾ ਜਿਹੜਾ ਬੜੀ ਨਵਾਬ ਝੋਟੀ ਸੀ ਯਕੀਨ ਕਰੋ ਆ ਪਹਾੜਾ ਜੀ ਆ ਦੋਸਤ ਵੇਖ ਲੈਣ ਅੱਗੇ ਖੁਦ ਆ ਸ਼ੁਕਰ ਦਿੱਤੇ ਆ ਪੱਠੇ ਤੇ ਬਾਕੀ ਆਪਣਾ ਪਸਮਾ ਕਰਦੇ ਨੇ ਇਨਸ਼ਾਅੱਲਾ ਦਿਖਾਉਂਦੇ ਹਾਂ ਦੋਸਤਾਂ ਨੂੰ ਹੋ ਗਿਆ ਪਸਮਾ ਤਾਂ ਉੱਧਰ ਝੋਟੀ ਤੇ ਸਿਰਫ ਆ ਇੱਕ ਮਿੰਟ ਦੋਸਤਾਂ ਦਿਖਾ ਰਿਹਾ ਉੱਧਰ ਤਾਂ ਪਤਾ ਆ ਕੋਈ ਬੱਚਾ ਲੱਗਿਆ ਚੁਆਈ ਆਪਣਾ ਕਰਵਾਉਂਦੇ ਆ ਸਿਰਫ ਆ ਦਾ ਪਸਮਾ ਦਿਖਾਉਣਾ ਕਿ ਪਹਾੜੇ ਤੇ ਕਰਦੇ ਆ ਇਸ ਚੀਜ਼ ਦੀ ਦੋਸਤਾਂ ਨੂੰ ਤਸੱਲੀ ਕਰਾਉਣੀ ਉੱਧਰ ਜਨਾਬ ਆ ਤੁਹਾਡੇ ਵੱਲ ਵੇਖ ਰਹੇ ਆ ਬੰਨਾ ਆਪਣਾ ਸੋਰੀ ਬੱਚਾ ਬੰਨ ਲਵੋ ਪਿੱਛੇ ਜੇਕਰ ਹੋ ਗਿਆ ਪਸਮਾ ਤਾਂ ਬੱਚਾ ਬੰਨ ਲਓ ਸਿਰਫ ਮੈਂ ਲੈ ਆਉਣਾ ਕੈਮਰਾ ਇਹ ਦੇਖ ਲਈਏ ਬਸ ਭਾਈ ਮਨ
ਮਨਜ਼ੂਰ ਜੀ ਅੱਲਾ ਕਰੇ ਆਜ਼ਾਦੀ ਚ ਭਰਾ ਕੋ ਜਾਸੀ ਨਾ ਦੁਆਵਾਂ ਜੇ ਅਸੀਂ ਝੋਟੀ ਨੂੰ ਭਾਈ ਮਨਜ਼ੂਰ ਸਿੰਗੀ ਵਿਖਾਇਆ ਕੱਠੀਆਂ ਵਾਲੀ ਸਿੰਗੀ ਲੱਗੀ ਹੋਈ ਤੇ ਮਾਸ਼ਾਅੱਲਾ ਕੱਦ ਬੜਾ ਭਾਈ ਮਨਜ਼ੂਰ ਮੁੰਡੇ ਦੇ ਮੋਢੇ ਬਰਾਬਰ ਝੋਟੀ ਨੂੰ ਕੱਦ ਆ ਤੇ ਬਸ ਜੋ ਨਸੀਬ ਦੀ ਗੱਲ ਸੀ ਬੱਚਾ ਮਰ ਗਿਆ ਪਰ ਝੋਟੀ ਯਕੀਨ ਕਰੋ ਝੋਟੀ 5 ਲੱਖ ਦੀ ਸੀਗੀ ਚਲੋ ਅੱਲਾ ਬਾ ਖੈਰ ਕਰੇ ਤੇ ਨਸੀਬ ਮੁਕੱਦਰ ਹੈ ਕਰੋ ਬਾਈ ਪਸਮਾ ਅਤੇ ਅਸੀਂ ਆ ਝੋਟੀ ਦੇ ਦਿਖਾ ਲਈਏ ਚੁਆਈ ਜੀ ਸਰ ਬਾਈ ਕਰੋ ਚੁਆਈ ਕੋਸ਼ਿਸ਼ ਇਹ ਹੈ ਕਿ ਵੀਡੀਓ ਜਿੰਨਾ ਕੁ ਹੋ ਸਕੇ ਕਵਰ ਕਰ ਲਈਏ ਵੀਡੀਓ ਲੰਬੀ ਹੋ ਜਾਂਦੀ ਭਰਾ ਫਿਰ ਲੇਕਿਨ ਇਹ ਹੈ ਭਰਾਵਾਂ ਦੇ ਕਾਹਦੇ ਵਾਸਤੇ ਹੀ ਹੈ ਭਰਾ ਆਪਣੀ ਕੋਈ ਤਸੱਲੀ ਭਾਈ ਜੇ ਭਰਾ ਨੂੰ ਕੋਈ ਡਾਊਟ ਹੋਵੇ ਤਾਂ ਤਸੱਲੀ ਕਰ ਲਵੇ ਹਵਾ ਵੀ ਬੜੀ ਤੇਜ਼ ਚੱਲੀ ਹੋਈ ਹੈ ਰਾਤ ਦੀ ਮਸਲਾ ਕੀਤੀ ਉਹ ਝੋਟੀ ਵੀ ਥੱਲੇ ਦਿਖਾ ਰਹੇ ਆ ਉੱਧਰ ਵੀ ਦੋਸਤ ਨਿਗਾਹ ਮਾਰ ਸਕਦੇ ਆ ਦੋਵੇਂ ਝੋਟੀਆਂ ਉਹਦੇ ਵੀ ਆਪਣਾ ਪਸਮਾ ਹੋ ਰਿਹਾ ਤੇ ਇਹਦੀ ਚੁਆਈ ਹੋ ਰਹੀ ਦੋਵੇਂ ਚੀਜ਼ਾਂ ਨਜ਼ਰ ਆ ਰਹੀਆਂ ਜੀ ਮਨਜ਼ੂਰ ਅਲਹਮਦੁਲਿਲਾ ਤਸੱਲੀ ਵਾਲਾ ਜਾਨਵਰ ਪਰੇਸ਼ਾਨੀ ਵਾਲੀ ਗੱਲ ਕੋਈ ਨਹੀਂ ਅਲਹਮਦੁਲਿਲਾ ਭਰਾ ਚੱਲਦੇ ਪਏ 4 ਸਾਲ ਤੋਂ ਅਜੇ ਤੱਕ ਅਲਹਮਦ ਵਾਲੀ ਗੱਲ ਕੋਈ ਨਹੀਂ ਗੀ ਲੇਕਿਨ ਸਾਡਾ ਹੱਕ ਹੈ ਦੋਸਤਾਂ ਨੂੰ ਤਸੱਲੀ ਕਰਵਾਉਣਾ ਹੋ ਗਿਆ ਜੀ ਪਸਮਾ ਇਹਦੇ ਅਗਲੇ ਥਾਂ ਦੀ ਕਰਿਆ ਤਾਰਾ ਮਾਰਿਆ ਜੇ ਦੋਸਤਾਂ ਨੂੰ ਕਲੀਅਰ ਕਰਕੇ ਵਿਖਾ ਲਈਏ ਕੋਈ ਦਿਨ ਦੀ ਚੁਆਈ ਹੈ ਜੀ ਦੋਸਤ ਦੇਖ ਲੈਣ ਖੁਦ ਦੇ ਬਾਕੀ ਇਨਸ਼ਾਅੱਲਾ ਦੁੱਧ ਓਰਿਜਨਲ ਦਿਖਾਵਾਂਗੇ ਅੱਲਾ ਮੇਰੇ ਦੇ ਹੁਕਮ ਨਾਲ ਤੇ ਇਹਦੀ ਆਪਣਾ ਮਦਰ ਬਾਈ ਕੀਮਤ ਕਰੋ ਇਹਦੇ ਛੋਟੇ ਮਨਜ਼ੂਰ ਛੋਟੀ ਵੇਖ ਕੇ ਨਾ ਜਿਵੇਂ ਛੋਟੀ ਹੈ 3.5 ਲੱਖ ਦੀ ਠੀਕ ਹੈ ਪਰ ਆਪਾਂ ਉਹ ਗੱਲ ਕੋਈ ਨਹੀਂ ਕਰਨੀ ਜਿਹੜੇ ਭਰਾ ਨੂੰ ਚੰਗੀ ਲੱਗੇ ਨਾ ਜੇ 2,30,000 ਦੇ ਛੱਡ ਝੋਟੀ ਲੈ ਜਾਵੇ ਪਰ ਕੀਮਤ ਕੋਈ ਨਹੀਂ ਆ ਇਹ ਜੇ ਮੋਤੀ ਕੋ ਬਾਰ ਬਾਰ ਨਹੀਂ ਲੱਭਦੇ ਪਏ ਮਨਜ਼ੂਰ 2,30,000 ਰੁਪਇਆ ਪਹਿਲਾਂ ਝੋਟੀ ਤਾਜ਼ੀ ਸੂਈ ਮਗਰ ਕੱਟੀ ਤੇ 10 ਤੋਂ 11 ਕਿਲੋ ਅਦਰ ਮੌਕੇ ਦੇ ਬਿਲਕੁਲ ਜੀ ਤੇ ਭਾਈ ਪਣੂ ਨੂੰ ਖੁਰਾਕ ਪਾਵੇਗਾ ਕੋ ਦੇਵੇਗੀ 12-13 ਸਰ ਤੋਂ ਆਰਾਮ ਸਕੂਨ ਨਾਲ ਬੱਚਨ ਛੱਡ ਕੇ ਉਹ ਜੀ ਅੱਗੇ ਨਸੀਬ ਦੀਆਂ ਗੱਲਾਂ ਨੇ ਮਿਹਨਤ ਕਰਨ ਤੇ ਇਨਸ਼ਾਅੱਲਾ ਜ਼ਰੂਰ ਤੇ ਕੱਟਾ ਸਰ ਕੱਟਾ ਹੀ ਦੱਸਿਆ ਜੀ ਸਰ ਕੱਟਾ ਹੀ ਹੈ ਨਹੀਂ ਕੱਟਾ ਦੱਸਿਆ ਤੇ ਕੀ ਪਿਆਰ ਮੁਹੱਬਤ ਹੈ ਮਦਰ ਭਾਈ ਇਹਦੇ ਵਿੱਚ ਮੈਨੂੰ ਗੱਲ ਪਿਆਰ ਹੋ ਬਤਲੀ ਆਪਾਂ ਦੂਜੀ ਗੱਲ ਹੀ ਕੋਈ ਨਹੀਂ ਕੀਤੀ ਰੁਪਿਆ 5 ਭਰਾਵਾਂ ਨੂੰ ਛੱਡ ਦਾਂਗੇ 2,25,000 ਤੋਂ ਘੱਟ ਭਾਈ ਮੈਨੂੰ ਤਰੋਕੜਾ ਲੱਭਦੀਆਂ ਮੀਆਂ 2-5 ਚ ਮਦਰ ਭਾਈ ਉਹ ਤੁਹਾਡੀ ਗੱਲ ਬਜਾ ਲੇਕਿਨ ਹਾਲਾਤ ਡੀਜ਼ਲ ਮਹਿੰਗਾਈ ਸਾਰਾ ਕੁਝ ਤੁਹਾਡੇ ਸਾਹਮਣੇ ਖਰਚੇ ਕਿਰਾਏ ਉੱਤੇ ਪੈਂਦੇ ਜੀ ਖਰਚੇ ਹਾਲਾਤ ਸੜਤੇ ਹੀ ਪੈਂਦੇ ਜੀ ਬਿਲਕੁਲ ਇਕੱਲੇ ਘਰ ਚ ਸਾਰਾ ਦਿਨ ਧੁੱਪ ਦੇ ਉੱਤੇ ਮੋਟਰਸਾਈਕਲ ਜ਼ਲੀਲ ਹੋ ਕੇ ਲੱਭਣਾ ਤੇ ਭਰਾਵਾਂ ਵੇਖ ਕੇ ਸਾਨੂੰ ਪੈਸਾ ਕਢਾਉਣਾ ਲੇਕਿਨ ਝੋਟੀ ਮਾਸ਼ਾਅੱਲਾ ਸੋਹਣੀ ਹੈ ਨਹੀਂ ਮੈਂ ਕਹਿੰਦਾ ਆਪਣਾ ਕੀਮਤ ਜ਼ਿਆਦਾ ਨਹੀਂ ਹੈ ਲੇਕਿਨ ਰਿਕੁਐਸਟ ਇਹੀ ਕਰੀਦੀ ਆ ਕਿ ਜਿਹੜਾ ਵੀ 2-4 ਹਜ਼ਾਰ ਦਾ ਦੋਸਤਾਂ ਨੂੰ ਫਾਇਦਾ ਹੋ ਜਾਏ ਖਰਚਾ ਬਚ ਜਾਏ ਅਲਹਮਦੁਲਿਲਾ ਜਾਨਵਰ ਵਿਖਾਏ ਆ ਜਾਨਵਰ ਜਿੱਤ ਜਾਣਗੇ ਜੀ ਕੋਈ ਅਲਾਂਬਾ ਨਾ ਹੋਏਗਾ
ਦੁੱਧ ਵਾਲੇ ਤੇ ਸੁਥਰੇ ਤੇ ਸੋਹਣੇ ਜਾਨਵਰ ਸ਼ੁਕੀਨੀ ਆ, ਸ਼ੁਕੀਨੀ ਦੇ ਵਿੱਚ ਵੀ ਆ, ਦੁੱਧ ਦੇ ਵਿੱਚ ਵੀ ਆ। ਸਹੀ ਹੋ ਗਿਆ ਜੀ, ਕੋ ਮਜ਼ੀਦ ਪਿਆਰ ਮੁਹੱਬਤ ਆ ਭਾਈ, ਮੈਂ ਕੋ ਭਰਾ ਆਇਆ ਤੂੰ ਕਰ ਲਾਂਗਾ ਮਾੜੀ ਮੋਟੀ। ਛੱਡ ਦਿਓ ਜੀ ਆਪਣਾ ਬੱਚੇ ਨੂੰ ਤੇ ਆ ਦੁੱਧ ਦਿਖਾ ਛੱਡੋ ਜਿਹੜੇ ਵਿੱਚ ਤਾਰਾਂ ਮਾਰੀਆਂ ਜੀ। ਇਹ ਜੀ ਠੀਕ ਹੈ ਦੋਸਤੋ, ਆਪਣਾ ਉਹਦੀ ਚੁਆਈ ਕਰੋ ਬਾਈ ਤੁਸੀਂ। ਬਾਲਟੀ ਦਿਖਾਇਆ ਜੀ, ਆ ਜੀ ਤਾਰਾਂ ਜਿਹੜੀਆਂ ਹੁਣ ਮਾਰੀਆਂ। ਅਸਮਾ ਭਾਈ ਮੈਨੂੰ ਝੋਟੀ ਨੂੰ ਵਿਖਾ ਜੇ, ਬੇੜ ਵਾਂਗ ਧਾਰ ਨਹੀਂ ਝੋਟੀ ਨੂੰ ਆਉਂਦੀ। ਪਹਿਲਾ ਝੋਟੀ ਸੂਆ ਸੂਈ ਹੈ, ਚੜ੍ਹ ਕੇ ਬਣੀ ਹੋਈ ਹੈ, ਇੱਕ ਸੂਆ ਕੰਨੀ ਮਾਰ ਕੇ ਮਤਲਬ ਹੈ ਦੂਜਾ, ਲੇਕਿਨ ਸੂਆ ਪਹਿਲਾ ਸੂਈ ਹੈ ਬਿਲਕੁਲ। ਇਹ ਦੋ ਸਮੇਂ ਦੇ ਕੇ ਸੂਆ ਕੰਨੀ ਮਾਰ ਕੇ ਪਹਾੜੇ ਦੀ ਮੋਟਰ ਸਿੱਟੀ ਹੈ ਤੇ ਛੋਟੀ ਮਾਸ਼ਾਅੱਲਾ ਪਸਮ ਗਈ ਹੈ। ਸਹੀ ਹੋ ਗਿਆ ਜੀ, ਬਾਕੀ ਬੱਚਾ ਮਰ ਗਿਆ, ਦੋਵਾਂ ਟਾਈਮ ਪਹਾੜੇ ਤੇ ਚੁਆਈ ਕਰਵਾ ਕੇ 10 ਤੋਂ 11 ਕਿਲੋ ਦੀ ਪੇਮੈਂਟ ਗਰੰਟੀ ਉਸ ਜਿਹੜਾ ਚੁਆਈ ਕਰਵਾ ਕੇ ਦੇਣਗੇ। ਅਜੇ ਕੋਈ ਨੂੰ ਖਾਲ ਨਹੀਂ, ਕੋ ਵੰਡਾ ਨਹੀਂ, ਕੋ ਵੜੇਵਾ ਨਹੀਂ। ਸਹੀ ਹੋ ਗਿਆ ਜੀ, ਜਿਹਲੇ ਨੂੰ ਕੋ ਖਾਲ ਵੰਡਾ ਵੜੇਵਾ ਪਿਆ ਨਾ ਤੇ ਬਾਜੀ ਝੋਟੀ ਦੱਸੀ ਕਿ ਵਾਕਿਆ ਮੈਂ ਕਿਸੇ ਨਸਲਜ਼ਾਦ ਦੇ ਹਲਾਲ ਦੀ ਆਰਾਮ ਦੀ ਹੈ, ਇਹ ਝੋਟੀ ਆਪ ਦੱਸੇਗੀ। ਲੋ ਬਾਕੀ ਚੁਆ ਪਸਮਾ ਦੋਸਤਾਂ ਦੇ ਸਾਹਮਣੇ, ਕੋਈ ਛੱਟਾ ਨਹੀਂ, ਫਾਰ ਨਹੀਂ, ਗਿਲਟੀ ਮਰੋੜੀ ਦੀ ਗਰੰਟੀ। ਸੋਹਣਾ ਚੁਆ, ਸੋਹਣਾ ਪਸਮਾ ਲੱਗਾ ਝੋਟੀ ਨੂੰ, ਪਹਿਲੇ ਲੋਕ ਝੋਟੀ ਨੂੰ ਮਾਸ਼ਾਅੱਲਾ ਚੁਆ ਪਸਮਾ ਬੜਾ, ਚੁਆ ਝੋਟੀ ਨੂੰ ਬੜਾ ਲੱਗਾ ਹੋਇਆ। ਬੋਲੋ ਜੀ ਕੀ ਮਾਤ ਹੈ ਜੀ, ਪੱਕੀ ਜੀ ਪਿਆਰ ਮੁਹੱਬਤ ਵਾਲੀ ਇੱਕ ਹੀ ਗੱਲ ਕਰਨੀ ਜੀ। ਮਨਜ਼ੂਰ ਝੋਟੀ ਦਾ ਬੱਚਾ ਹੁੰਦਾ ਨਾ ਜੀ, ਕਿਸੇ 4 ਲੱਖ ਦੀ ਵੀ ਕੋਈ ਨਹੀਂ ਸੀ ਜੀ, ਹੁਣ ਬੱਚਾ ਮਰ ਗਿਆ, ਉਹ ਗੱਲ ਕੋਈ ਨਹੀਂ, ਬਹਿਸ ਕੋਈ ਪੱਕਣ ਨਹੀਂ ਲੱਗੀ ਸਮਝ ਜੀ। ਰੁਪਿਆ 2 ਲੱਖ ਲੈ ਲੈਣਾ ਮੈਂ, 2 ਲੱਖ ਰੁਪਿਆ, 2 ਲੱਖ ਕੀਮਤ ਕੋਈ ਨਹੀਂ ਜੀ। ਝੋਟੀ ਨੂੰ ਹੱਥ ਪੱਲਾ ਮਾਰੋ, ਝੋਟੀ 1500 ਦੁੱਧ ਦੇਸੀ, ਪਿਆਰ ਮੁਹੱਬਤ ਕਰਕੇ ਇੱਕ ਹੀ ਦੱਸੋ ਕੀਮਤ ਕੋਈ, ਇਹ ਗੁੰਜਾਇਸ਼ ਕੋਈ, ਮੈਂ ਕੀਮਤ ਕੋਈ ਕਹਿੰਦੀ। ਚਲੋ ਕੋ ਮਜ਼ੀਦ ਗੁੰਜਾਇਸ਼ ਕਰਕੇ ਪਿਆਰ ਮੁਹੱਬਤ ਕਰਕੇ ਇੱਕ ਹੀ ਗੱਲ ਵੀ ਇਹਨਾਂ ਦੇ ਦੋਸਤਾਂ ਨੂੰ ਦੇ ਛੱਡਣੀ ਹੈ ਭਾਈ ਮਨਦੂਰ, ਇਹ ਮਜਬੂਰ, ਯਕੀਨ ਕਰੋ ਕੀਮਤ ਬਿਲਕੁਲ ਕੋਈ ਨਹੀਂ ਹੈ। ਕੀਮਤ ਮناسب ਹੈ, ਮੈਂ ਨਹੀਂ ਕਹਿੰਦਾ 10 11 ਕਿਲੋ 2 ਲੱਖ ਦੇ ਵਿੱਚ ਅੱਜ ਕੱਲ ਖਾਂਗੜ ਲੱਭਦੀ ਹੈ, ਤੇ ਪਿਆਰ ਮੁਹੱਬਤ ਕਰਕੇ ਇੱਕ ਹੀ ਦੱਸੋ। ਫਾਈਨਲ ਜਾ ਭਰਾਵਾਂ ਨੂੰ 95 ਵਿੱਚ ਲੈ ਲੈਣਾ, 1,95,000 ਤੁਹਾਡੇ ਅੱਜ ਭਾਈ ਮਨਦੂਰ ਫੰਡਰਾਂ ਦੇ ਸਾਹਮਣੇ ਲੱਭਦੀ ਇਹੋ ਜੀ। ਤੁਹਾਡੀ ਗੱਲ ਬਜਾਏ, ਲੇਕਿਨ ਸਭ ਤੋਂ ਮੇਨ ਅੱਗੇ ਹੀ ਰੱਖਣਾ ਕਿ ਯਾਰ ਖਰਚੇ ਕਿਰਾਇਆ ਤੁਹਾਡੇ ਤੇ ਵੀ ਪੈਂਦਾ, ਮੈਂ ਨਹੀਂ ਕਹਿੰਦਾ, ਲੇਕਿਨ ਦੋਸਤਾਂ ਦੇ ਅੱਗੇ ਗੱਡੀ ਜਿੱਥੇ ਵੀ ਜਾਣੀ ਹੈ ਜਾਨਵਰ ਨੂੰ ਵੇਖ ਕੇ ਖਰਚੇ ਕਿਰਾਏ ਹੁੰਦੇ ਆ ਜੀ, ਤੇ ਲੇਕਿਨ ਆਪਾਂ ਕੀਮਤ ਹੀ ਕੋਈ ਨਹੀਂ ਕੀਤੇ ਜਾ ਬਾਡੀ ਦੇ ਹੋਰ। ਅੱਛਾ ਅੱਗੇ ਪਈ ਮੰਨੂ, ਸਹੀ ਹੋ ਗਿਆ ਜੀ। ਭਾਈ ਮਤਲਬ ਪਛਾੜੀ 'ਚ ਵੀ ਗਈ ਆ ਆਹ ਗਾੜੀ, ਹੁਣ ਮਾਈ ਝੋਟੀ 'ਚ ਵੀਣ ਲੱਗੀ ਆ। ਮਾਸ਼ਾਅੱਲਾ ਦੋਸਤਾਂ ਦੇ ਸਾਹਮਣੇ ਚੁਆ ਚੰਗਾ ਸੋਹਣਾ ਦੁੱਧ ਹੈ, ਜਿਹੜਾ ਦੁੱਧ ਦੱਸਿਆ ਨਾ 11 ਕਿਲੋ, ਦੁੱਧ 12 ਕਿਲੋ ਹੋ ਸੀ, ਮੈਂ ਕਿਉਂ ਕਿਲੋ ਘੱਟ ਦੱਸਿਆ, ਅਗਲੇ ਨੇ ਘਰ ਜਾ ਕੇ ਕਿਲੋ ਵੱਧ ਸੀ।
ਕਟੇ ਹੋ ਗਿਆ ਤੇ ਚੰਗਾ ਮਾਸ਼ਾਅੱਲਾ ਅੰਗੂਠੇ ਜੱਡਾ ਪੁੜਾ ਪੜਾ ਪੈਂਦਾ ਅੱਲਾ ਦੇ ਹੁਕਮ ਨਾਲ ਤੇ ਬਕਾਇਆ ਝੋਟੀ ਧੋਤੇ ਨਾਲ ਇਹ ਖੁਰਾਕ ਤੇ ਪਈ ਆ ਕੀ ਇਹ ਪਾ ਜਾ ਕੇ ਪਾਵੋ ਇਹਨੂੰ ਪਾਣੀ ਨਾ ਤੇ ਆਖਣ ਕੇ ਬਾਲਟੀਆਂ ਭਰਦੇ ਫਿਰ ਤਾਂ ਨਹੀਂ ਪੀਂਦੀਆਂ ਬਿਲਕੁਲ ਜੀ ਇਹ ਤਾਂ ਨਸੀਬ ਨਾਲ ਤੇ ਆਪਣਾ ਮਿਹਨਤ ਨਾਲ ਹੈ ਬਿਲਕੁਲ ਜੀ ਜੀ ਦਿਖਾਓ ਇੱਧਰ ਦੁੱਧ ਦੋਵਾਂ ਸਾਈਡਾਂ ਦਾ ਜਾਨਵਰ ਵੀ ਘਰ ਦੇ ਵਪਾਰ ਦੇ ਆਪਣੇ ਕੋਈ ਨੀ ਲੱਗੀ ਸਮਝ ਬਰੀਡ ਹੋਰ ਵੀ ਖੜੇ 10-12 ਲੱਗੀ ਸਮਝ ਭਰਾ ਨੂੰ ਪੂਰੀ ਮਾਲ ਦੀ ਗੱਡੀ ਵੀ ਚਾਹੀਦੀ ਅਸੀਂ ਹਾਜ਼ਰ ਬੈਠੇ ਆ ਤੇ ਬਕਾਇਆ ਜੇ ਤਸੱਲੀ ਕਰਾ ਛੱਡੋ ਜੇ ਵਾਕਈ ਹਾਥੀ ਨਹੀਂ ਤੇ ਫਿਰ ਗੱਲ ਕਰੋ ਸਹੀ ਹੋ ਗਿਆ ਜੀ ਅੱਲਾ ਪਾ ਖੈਰ ਕਰੇ ਦੋਸਤਾਂ ਨੇ ਅੱਜ ਵੇਖਣਿਆ ਕਿ ਵਾਕਈ ਤੋਹਫੇ ਲੈ ਕੇ ਆਇਆ ਕਿ ਨਹੀਂ ਲੈ ਕੇ ਆਇਆ ਭਰਾ ਹਰ ਬੰਦਾ ਵੀ ਕਹਿੰਦਾ ਬੱਚੇ ਆ ਪਰ ਬੱਚੇ ਵਿਖਾ ਕੇ ਪਤਾ ਲੱਗੇ ਕਿ ਵਾਕਈ ਬੱਚੇ ਵਿਖਾਏ ਆ ਬੱਚੀਆਂ ਵਿਖਾਈਆਂ ਰੰਗ ਰੂਪ ਵਾਲੇ ਤੇ ਸੋਹਣੇ ਹੁਸਨ ਵਾਲੇ ਬੱਚੇ ਮਾਸ਼ਾਅੱਲਾ ਦੋਸਤਾਂ ਦੇ ਵਾਸਤੇ ਜੋੜੀ ਬੱਚਿਆਂ ਦੀ ਕੁਰਬਾਨੀ ਦੇ ਬੱਚੇ ਨਾਲ ਕੱਦ ਵੇਖ ਲਓ ਫੁੱਟ ਫੁੱਟਾਂ ਦੇ ਨਾਲ ਕੱਦ ਮਿਲਣ ਦੇ ਫੁੱਟਾਂ ਦੇ ਮਾਸ਼ਾਅੱਲਾ ਗੁੰਮਟਾਂ ਵਿਖਾਓ ਜੀ ਲੱਗੀ ਸਮਝ ਤੇ ਮੂੰਹ ਚ ਦੋਂਦੇ ਬਾਕੀ ਗੱਲਾਂ ਨਸੀਬ ਦੀਆਂ ਹੁਸਨ ਰੰਗ ਚੰਗਾ ਮਾਸ਼ਾਅੱਲਾ ਲੈਣੇ ਦੇਣੇ ਨਸੀਬ ਦੀ ਗੱਲ ਹੈ ਆਸਤੀ ਬੱਚੇ ਜਾਂ ਬੱਚੇ ਵੇਖ ਸੀ ਨਸੀਬ ਦੀ ਗੱਲ ਲਵੇ ਜਾਂ ਨਾ ਲਵੇ ਪਰ ਬਾਕੀ ਕੋਈ ਤਾਰੀਫ ਕਰ ਸੀ ਅਸਾਂ ਭਾਈ ਮਨੂੰ ਘਰ ਐਵੇਂ ਕੁਛ ਨਹੀਂ ਰੱਖਣੀ ਪਤਾ ਕੋਈ ਚੰਗੀ ਰੱਖਣੀ ਹੁੰਦੀ ਮਾੜੀ ਕੋਈ ਰੱਖਣੀ ਹੁੰਦੀ ਸਹੀ ਹੋ ਗਿਆ ਜੀ ਜੀ ਪਰ ਜੇ ਬੱਚੇ ਸਾਂਭੇ ਹੋਏ ਵਾਕਿਆ ਪੁੱਤਰਾ ਵਾਂਗ ਨਹੀਂ ਸਾਂਭੇ ਮੁੜ ਗੱਲ ਇਹ ਨਹੀਂ ਦਾ ਅਲਾਵਾ ਖੜੇ ਬੱਚੇ ਜਿਸ ਕਿਸੇ ਦੋਸਤ ਨੂੰ ਵੀ ਬੱਚੇ ਜਿੰਨੇ ਵੀ ਚਾਹੀਦੇ ਹੋਣ ਬੱਚੇ ਚਾਹੀਦੇ ਹੋਣ ਕਿਰੇ ਚਾਹੀਦੇ ਹੋਣ ਕੱਟੇ ਚਾਹੀਦੇ ਹੋਣ ਅਸੀਂ ਹਾਜ਼ਰ ਬੈਠੇ ਭਾਈ ਮਨਜ਼ੂਰ ਜੀ ਤੇ ਬਕਾਇਆ ਮਸ਼ਲਾ ਬੱਚਾ ਕੋਨੇ ਕਰਾਏ ਹੋਏ ਲੱਗੀ ਸਮਝ ਕੋਨੇ ਅਸੀਲ ਸ਼ਰਾਫ ਹਨ ਭਾਈ ਮਨਜ਼ੂਰ ਦੇ ਗੱਲ ਹੀ ਕੋਈ ਬਾਲ ਦਾ ਬਾਲ ਵੀ ਨੂੰ ਫੜ ਕੇ ਟੋਰੀ ਫਿਰਨ ਜੀ ਪਰੇਸ਼ਾਨੀ ਵਾਲੀ ਗੱਲ ਕੋਈ ਨਹੀਂ ਲੱਗੀ ਕੋਈ ਮਾਰਦੇ ਸ਼ਰਦੇ ਕੋਈ ਕਿਸੇ ਕਿਸਮ ਦੀ ਆਦਤ ਨਹੀਂ ਕਰਦੇ ਇਹਨਾਂ ਨੂੰ ਮਾਰਨ ਦਾ ਪਤਾ ਹੀ ਕੋਈ ਮਾਰਦੇ ਕਿ ਮਾਰੀਦਾ ਕਿਵੇਂ ਆ ਸਹੀ ਹੋ ਗਿਆ ਜੀ ਤੇ ਜੀ ਮਦਰ ਭਾਈ ਤੇ ਇਹਦਾ ਕੀ ਕਿੰਨਾ ਕਿੰਨਾ ਦਾ ਵਜ਼ਨ ਹੋਏਗਾ ਜੀ ਭਾਈ ਮਨਜ਼ੂਰ ਵਜ਼ਨ ਤੇ ਹਿਸਾਬ ਨਹੀਂ ਬੱਚੇ ਹੁਣ ਵਿਖਦੇ ਜੀ ਲੱਗੀ ਸਮਝ ਅੱਜ ਪਹਿਲੇ ਸੇ ਵਜ਼ਨ ਹੁਣ ਵਜ਼ਨ ਦੇ ਹਿਸਾਬ ਹੁਣ ਤੇ ਸ਼ੌਕ ਦੇ ਮੁੱਲ ਪੈਣੇ ਲੱਗੀ ਸਮਝ ਜੀ ਸ਼ੌਕ ਦੇ ਭਰਨ ਨੂੰ ਲੱਗਾ ਮੁੱਲ ਲਵਾ ਜੀ ਤੇ 10-10 ਲੱਖ ਮੁੱਲ ਵਛੜਾ ਵਜ਼ਨ ਕਿੰਨਾ ਕਿੰਨਾ ਆਇਆ ਤਕਰੀਬਨ ਵਜ਼ਨ ਜਿਹੜਾ ਭਾਈ ਮਨਜ਼ੂਰ ਨਾ ਆ ਉਰਲਾ ਬੱਚਾ ਜੀ ਸਮਝ 7.5-7 7.5 ਵਜ਼ਨ ਬੱਚੇ ਦਾ ਵਜ਼ਨ ਹੈ ਬੱਚੇ ਨੂੰ ਆ ਪਤਾ ਦੱਸਦਾ ਕਿ ਵਾਕਿਆ ਵਜ਼ਨ ਹੈ ਜੀ ਨਹੀਂ ਆ ਮਾਸ਼ਾਅੱਲਾ ਪਰਲੇ ਬੱਚੇ ਦਾ 6.5-7 ਵਜ਼ਨ ਹੈ ਲੱਗੀ ਸਮਝ ਸਹੀ ਹੋ ਗਿਆ ਜੀ ਚਲੋ ਜੀ ਬੋਲੋ ਕੀਮਤ ਹੈ ਦੀ ਮਦਰ ਭਾਈ ਕੀਮਤ ਭਾਈ ਮੰਦਰ ਮਕਬੂਲ ਕਰ ਰਹੀ ਆ ਮੰਨੀਆਂ ਭਰਾ ਫੇਰ ਲੈਣ ਅਗਰ ਮੇਰੀ ਜੀ ਕੀਮਤ ਕੁਰਬਾਨੀ ਤੋਂ ਬਾਅਦ ਵੀ ਮੇਰੀ ਵੀਡੀਓ ਚੈੱਕ ਕਰਕੇ ਵੇਖ ਲੈਣ ਹਰ ਭਰਾ ਨੇ ਮੰਡੀ ਚੋਂ ਮਾਲ ਲੈਣਾ ਲੱਗੀ ਸਮਝ ਤੇ ਕੁਰਬਾਨੀ ਤੋਂ ਬਾਅਦ ਵੀ ਕੀਮਤ ਕਰੇ ਨਾ ਤੇ ਮੈਂ ਜੁਰਮਦਾਰ ਹੋ ਸਾਂ ਰੁਪਿਆ 3,90,000 ਰੁਪਇਆ 3,90,000 ਰੁਪਇਆ ਉਹ ਇਕੱਲੇ ਦਾ ਕੀ ਹੋਏਗਾ ਦੁੱਧ ਚ ਕਰੋ ਭਾਈ ਮੰਦੂਰ ਕਰੋ ਹਾਂ ਤੁਸੀਂ 1,95,000 ਪਿਆਰ ਮੁਹਬਤ ਕਰਕੇ ਜੋੜੀ ਦੀ ਵੀ ਦੱਸੋ ਤੇ ਇਕੱਲੇ ਇਕੱਲੇ ਦੀ ਵੀ ਦੱਸੋ ਜੋੜੀ ਜਿਸ ਭਰਾ ਨੂੰ ਚੰਗੀ ਲੱਗੇ ਜੀ ਲੱਗੀ ਸਮਝ 3,80,000 ਦੀ ਲੈ ਜਾਵੇ ਲੱਗੀ ਸਮਝ ਤੇ ਜੇ ਇਕੱਲਾ ਕਰਾ ਲਵੇ 1,90,000 ਦਾ ਭਾਈ ਮਨੂਰ ਮੁੱਲ ਕੋ ਨਹੀਂ ਬਚਣਾ 3,80,000 ਦੀ ਜੋੜੀ ਹੈ ਜੀ ਤੇ 1,90,000 ਦਾ ਸਿੰਗਲ ਬੱਚਾ ਜਿਹੜਾ ਕੋਈ ਦੋਸਤ ਲੈਣਾ ਚਾਹੇ ਬਾਕੀ ਮਾਸ਼ਾਅੱਲਾ ਬੱਚੇ ਸੋਹਣੇ ਸੁਨੱਖੇ ਮਾਸ਼ਾਅੱਲਾ ਘੋੜਿਆਂ ਦੀ ਟੋਰ ਬੱਚਿਆਂ ਦੀ ਸ਼ੌਕ ਵਾਲੇ ਅੱਲਾ ਮੇਰੇ ਦੇ ਹੁਕਮ ਨਾਲ ਜਿਹੜੇ ਗਾ ਰਹੇ ਜਿਹੜੇ ਡੇਰੇ ਤੇ ਜਾ ਸਨ ਇਨਸ਼ਾਅੱਲਾ ਲੋਕੀ ਵੇਖ ਸਨ ਕਿ ਵਾਕਈ ਹੁਸਨ ਵਾਲੀਆਂ ਚੀਜ਼ਾਂ ਹਨ ਅੱਲਾ ਜੀ ਮੰਡੀ 'ਚ ਮਾਲ ਲੈ ਜਾਵਾਂ ਨਾ ਤੇ ਮੇਰਾ ਮੰਡੀ 'ਚ ਵੀ ਮਾਲ ਜਿਹੜੇ ਮੈਂ ਪੈਸੇ ਮੰਗੇ ਆ ਉਹ ਤੋਂ ਬਾਅਦ ਮੈਂ ਮੰਡੀ ਮੈਂ ਭਾਈ ਮਨਜ਼ੂਰ ਇਹ ਨਹੀਂ
ਤੀਸਰੇ ਨੰਬਰ ਤੇ ਵਿਹੜਾ ਦਿਖਾ ਰਹੇ ਜੀ ਚੰਗੇ ਵਧਣ ਵਾਲਾ ਪੀਡਾ ਬੱਛਾ ਲੱਗੀ ਸੀ ਮਜਰ ਜੀ ਅਗਲੇ ਵਾਂਗੂ ਪੀਡਾ ਬੱਛਾ ਮਾਸ਼ਾਅੱਲਾ ਸੁਥਰਾ ਬੱਛਾ ਹੈ ਰੰਗ ਦੋਸਤਾਂ ਦੇ ਸਾਹਮਣੇ ਤੇ ਮੂੰਹ ਵੀ ਦਿਖਾ ਛੱਡੋ ਜੀ ਮੂੰਹ ਬਾਕੀ ਕੋ ਮਾਰਦਾ ਸ਼ਰਦਾ ਤਾਂ ਕੋਈ ਨਹੀਂ ਨਹੀਂ ਭਾਈ ਇਹ ਸਾਡਾ ਪੁੱਛਣਾ ਹੱਕ ਬਣਦਾ ਦਿਖਾਣਾ ਔਰ ਸਹੀ ਹੋ ਗਿਆ ਜੀ ਤੇ ਕੀ ਇਹਦਾ ਕਿ ਵਜ਼ਨ ਸ਼ਦਨ ਕਿੰਨਾ ਕਿ ਜੀ ਜੀ ਸਹੀ ਹੋ ਗਿਆ 5 ਮਣ ਤੋਂ ਉੱਪਰ ਕੁਛ ਕਿਲੋ ਹੋਏਗਾ ਜਿੰਨਾ ਵੀ ਹੋਏ ਜੀ ਹਾਂ ਠੀਕ ਹੈ ਚਲੋ ਅੱਲਾ ਪਾ ਖੈਰ ਕਰੇ ਬੋਲੋ ਜੀ ਕੀਮਤ ਇਹਦੀ ਭਾਈ ਮਨੂਰ ਬਕੂਲ ਜਾਈਏ ਜੀ ਰੁਪਿਆ 160,000 ਕੀਮਤ ਹੈ ਪੰਜ ਭਰਾਵਾਂ ਚੋਂ ਆਪਾਂ 5 ਪੁੱਛ ਦੇ ਛੱਡਣਾ 160,000 ਰੁਪਿਆ ਡਿਮਾਂਡ ਹੈ ਜੀ 5,000 ਦੀ ਗੁੰਜਾਇਸ਼ ਕਰਕੇ 155,000 ਮਜ਼ੀਰ ਕੋ ਪਿਆਰ ਮੁਹੱਬਤ ਕਰਕੇ ਇੱਕ ਹੀ ਗੱਲ ਕਰ ਛੱਡੋ ਸਾਰਾ ਜਾ ਭਾਈ ਮਨੂਰ ਦੂਰ ਦਾ ਅੱਛਾ ਪਰ ਮੋਹ ਬੱਚਨ ਮੁੱਲ ਕੋ ਨਹੀਂ 1.5 ਲੱਖ ਰੁਪਿਆ ਮਜ਼ੀਦ ਆਇਆ ਦੋਸਤਾਂ ਦੇ ਨਾਲ ਇਨਸ਼ਾਅੱਲਾ ਕੋ ਮਾਰੀ ਮੋਟੀ ਹੋ ਜੀ ਸਹੀ ਹੋ ਗਿਆ ਜਾਨਵਰ ਦੋਸਤਾਂ ਨੂੰ ਦਿਖਾ ਛੱਡੇ ਸਾਰੇ ਜਿਹੜੇ ਦੋਸਤ ਭਾਈ ਨੂੰ ਪਸੰਦ ਆਉਂਦੇ ਰਾਬਤਾ ਕਰਕੇ ਖਰੀਦ ਸਕਦੇ ਅਗਲੀ ਵੀਡੀਓ ਤੱਕ ਦੇ ਵਿੱਚ ਜ਼ਿਆਦਾ ਤੱਲਾ ਹਾਫਿਜ਼।